ਮਿੱਟੀ ਮਾਰਦਾ ਮਿੱਟੀ। ਤੂੰ ਤਾਂ ਸਟਾਰਟ ਤੇ ਬਾਕੀ ਮੋਟਰਸਾਈਕਲ ਦਾ ਵੀ ਕੰਮ ਕਰਾਵਾਂਗੇ ਆਪਾਂ। ਪਹੁੰਚ ਗਏ ਜੀ ਆਪਾਂ ਹੁਣ ਦੁਕਾਨ ਤੇ, ਤੇ ਬਾਕੀ ਚੱਲਦੇ ਹਾਂ ਵੀ ਦੁਕਾਨ ਤੋਂ। ਗਾਇਸ ਚਿੜੀ ਲਈ, ਚਿੜੀ ਦੇਖੋ ਬਾਕੀ ਸਾਨੂੰ ਖੇਡ ਕੇ ਦਿਖਾਵਾਂ। ਚਿੜੀ ਬਾਈ ਸਰਾ ਇਹ ਪੰਗਾ ਵਾਲਿਆਂ ਨੂੰ ਵਧੀਆ, ਉਹ ਤਾਂ ਛੇਤੀ ਟੁੱਟ ਜਾਂਦੀ ਆ। ਤੇ ਬਾਕੀ ਜਾ ਕੇ ਸਕੂਟਰ ਦਾ ਕੰਮ ਵੀ ਕਰਦੇ ਹਾਂ ਤੇ ਕੱਢਦੇ ਬਾਹਰ ਨੂੰ। ਤੇ ਬਾਕੀ ਮੋਟਰਸਾਈਕਲ ਹੱਥੋਂ ਡੈਡੀ ਫੜ ਕੇ ਚੁੱਕ ਗਿਆ ਖੇਤ, ਅਤੇ ਬਾਕੀ ਮਾਰੀ ਉਹ ਤੋਂ ਤੁਰੇ ਜਾਂਦੇ ਹਾਂ ਪੈਦਲ ਯਾਤਰਾ। ਅਤੇ ਬਾਕੀ ਚਿੜੀ ਦਿਖਾ ਯਾਰ, ਚਿੜੀ ਕਿਵੇਂ ਆ? ਟੁੱਟਦੀ ਨਹੀਂ ਇਹ ਛੇਤੀ, ਇਹ ਕਿਉਂਕਿ ਇਹਦੇ ਬਸਕੂਟ ਲੱਗੇ ਹੁੰਦੇ ਆ। ਟੈਂ ਤੁਰੀ ਲਾਤਾ ਰਿਵਰਸ ਗੇਅਰ। ਅਤੇ ਬਾਕੀ ਮਿੱਤਰੋ ਠੰਡ ਠੰਡ, ਬਾਕੀ ਠੰਡ ਬਹੁਤ ਹੈ। ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ, ਬਸ ਕਦੇ ਕਦੇ ਬਣਾ ਲੈਂਦੇ ਹਾਂ ਕਿਉਂ ਜੋ ਤਾਂ। ਅਤੇ ਬਾਕੀ ਸਕੂਟਰ ਕੱਢਦੇ ਆਪਾਂ, ਬਹੁਤ ਟਾਈਮ ਦਾ ਖੜ੍ਹਾ ਉਹਨੂੰ ਕਰਦੇ ਅੱਜ ਸਟਾਰਟ ਜਾ ਕੇ, ਅਤੇ ਪਾਉਣੇ ਉਹ 'ਚ ਪੈਟਰੋਲ ਪਟਰੂਲ। ਹੈਂ ਨਹੀਂ ਸਟਾਰਟ ਤਾਂ ਹੋ ਜੂਗਾ, ਬਾਕੀ ਦੇਖਦੇ ਸਟਾਰਟ ਕਰਕੇ ਹੋਊਗਾ ਕਿ ਨਾ ਹੋਊਗਾ। ਮੇਰੇ ਹਿਸਾਬ ਨਾਲ ਤਾਂ ਸਟਾਰਟ ਹੋ ਸਕਦਾ ਜਿੱਥੋਂ ਤੱਕ ਮੈਨੂੰ ਲੱਗਦਾ, ਬਾਕੀ ਜੇ ਜੋ ਸਟਾਰਟ ਵੀ ਹੋ ਗਿਆ ਨਾ ਤਾਂ ਫਿਰ ਆਪਾਂ ਉਹਨੂੰ ਬਾਹੇ ਬਾਹਣ 'ਚ ਬਾੜ ਕੇ ਦੇਖਾਂਗੇ, ਕਦੀ ਰੀਲ ਬਣਾਵਾਂਗੇ ਨਾਲ ਦਾ, ਨਾਲੇ ਜ਼ੋਰ ਯਾਰ ਦੇਖਾਂਗੇ ਤਾਂ ਕਿਉਂ ਜੋ ਤਾਂ। ਹਰਾ ਦੇਖੋ ਮਿੱਤਰੋ ਆਪਣਾ ਹਰਾ ਹੋ ਗਿਆ ਹਰਾ। ਬਾਕੀ ਗਾਇਸ ਆ ਖੜਾ ਸਕੂਟਰ ਆਪਣਾ ਅੰਦਰ ਲਾਇਆ, ਅਤੇ ਬਾਕੀ ਇਹ 'ਚ ਪੈਟਰੋਲ ਪਟਰੂਲ ਪਾਉਣੇ ਆ, ਅਤੇ ਵੇਖਦੇ ਨਾਲੇ ਚੰਗੀ ਤਰ੍ਹਾਂ ਸਾਫ਼ ਸੂਫ ਕਰਾਂਗੇ ਬਾਹਰ ਕੱਢ ਕੇ, ਅਤੇ ਪਾਉਣੇ ਇਹ 'ਚ ਪੈਟਰੋਲ ਫਿਰ ਮਾਰ ਕੇ ਦੇ ਕਰਕੇ ਦੇਖਦੇ ਸਟਾਰਟ ਕੀ ਚੋਬਰ ਆ ਗਈ। ਓਏ ਸੁੱਚ ਖਰਾਬ ਹੋ ਗਈ, ਚੱਲ ਵੀ ਚੱਲ ਵੀ ਚੱਲਦੀ ਹਾਂ ਤਾਂ ਕਿਆ, ਹਾਰਨ ਹੂਰਨ ਵੀ ਦੇਖਾਂਗੇ ਵੱਜਦਾ ਕਿ ਨਹੀਂ। ਲਓ ਵੀ ਕੱਢਦੇ ਹਾਂ ਹੁਣ ਆ ਬੱਚੇ ਇੱਕ ਬਾਹਰ, ਅਤੇ ਹੁਣ ਤੁਹਾਨੂੰ ਬਾਹਰ ਕੱਢ ਕੇ ਮਿਲਾਂਗੇ, ਇਹਨੂੰ ਬਾਹਰ ਕੱਢ ਲਗੇ ਕਿਹੜਾ, ਅਤੇ ਬਾਕੀ ਜੋਤ। ਲਓ ਵੀ ਕੱਢ ਲਿਆ ਆਪਾਂ ਸਕੂਟਰ ਬਾਹਰ, ਇਹ ਨਹੀਂ ਹੋਣਾ ਮੰਗਲਾਲ ਬਾਕੀ ਰੱਖ ਰੱਖ ਇਹਨੂੰ, ਦੇਖਦਾ ਮੈਂ ਕਮੈਂਟ ਡੱਬੇ 'ਤੇ ਦੇਖਦਾ ਇੰਜਨ ਓਇਲ ਮੰਗਲਾਲ ਹੀ ਆ। ਹਾਂ ਅਤੇ ਬਾਕੀ ਸਕੂਟਰ ਆਪਾਂ ਕੱਢ ਲਿਆ ਬਾਹਰ ਮੇਰੇ ਵੀਰੋ, ਅਤੇ ਹੁਣ ਸਾਫ਼ ਸੂਫ ਕਰ ਲਈਏ, ਕੱਪੜਾ ਮਾਰਦੇ ਹਾਂ, ਕੱਪੜਾ ਲਿਆ ਜੋ ਤੱਕ ਕੱਪੜਾ ਮਾਰ ਕੇ ਸਾਫ਼ ਕਰਦੇ ਹਾਂ, ਫਿਰ ਪੈਟਰੋਲ ਪਾਉਣੇ ਆ, ਅਤੇ ਥੋੜ੍ਹਾ ਜਿਹਾ ਮੰਗਲਾਲ ਪਾਉਣਾ ਬੂਹੇ 'ਚ ਗੇਅਰ ਓਇਲ। ਇਹ ਨਹੀਂ ਓਏ, ਇਹ ਤਾਂ ਸੀ ਐੱਲ ਆ, ਮੰਗਲਾਲ ਤਾਂ ਅੰਦਰ ਪਿਆ ਉੱਥੇ ਬਾਲਟੀ 'ਚੋਂ ਲਿਆਉਣਾ ਮੈਂ ਜੀ। ਇਹ 'ਚ ਬਾਕੀ ਟਰੈਕਟਰ ਖੜ੍ਹੇ ਆਪਣੇ ਡੱਬਾ ਤਾਂ ਇੱਥੇ ਦਿਖਾਈ ਆ ਕੀ ਆ ਫਿਰ ਅੰਦਰੋਂ ਪਾ ਦਾਂਗੇ, ਬਸ ਇਹਦਾ ਬ੍ਰੇਕਾਂ ਦਾ ਤੇਲ ਆ ਆਇਆ ਮੰਗਲਾਲ ਤਾਂ ਅੰਦਰੋਂ ਪਾ ਦਾਂਗੇ ਕੋਈ ਨਹੀਂ, ਪਹਿਲਾਂ ਪੈਟਰੋਲ ਪਾ ਲਈ ਕੀ ਚੱਕ ਕੀ ਭਾਲ ਆ। ਅਤੇ ਬਾਕੀ ਕੀ ਕੀ ਬਣਾ ਪਾਉਣੇ ਪੈਟਰੋਲ, ਉਹ ਊਂ ਡੁੱਲ ਜੂਗਾ, ਪਹਿਲਾਂ ਸਾਫ ਕੱਪੜੇ ਨਾਲ ਸਾਫ਼ ਕਰ ਲੈਣੀ ਚੰਗੀ ਤਰ੍ਹਾਂ, ਅਤੇ ਫਿਰ ਮੈਂ ਇਹਨੇ ਕੀਪ ਸਾਫ਼ ਕਰ ਲੂੰਗਾ, ਫਿਰ ਪੈਟਰੋਲ ਪਾਉਣੇ ਆਪਾਂ। ਪੈਟਰੋਲ ਹੋਏਗਾ ਵੀ ਇਹ ਹੈ ਨਹੀਂ 'ਚ,
ਬਹੁਤ ਪਿਆ ਕਰਾਂ। ਅਤੇ ਬਾਕੀ ਫਿਰ ਦੇਖਦਾ ਸਟਾਰਟ ਕਰਕੇ ਆਪਣਾ ਸਕੂਟਰ, ਬਹੁਤ ਟਾਈਮ ਹੋ ਗਿਆ ਖੜ੍ਹੇ ਨੂੰ, ਬਾਕੀ ਟੱਪ ਟੁੱਪ ਲਾ ਕੇ ਦੇਖ ਦਿੰਦੇ। ਦੇਖੋ ਮੇਰੇ ਵੀਰੋ ਰਬੜ ਜੀ ਪੱਟੀ ਗਈ, ਇਹ ਤਾਂ ਲਾ ਦੇਣੀ, ਚੱਲ ਕੋਈ ਨਹੀਂ। ਦੇਖੋ ਇੰਜਣ ਉਂਜਣ ਪੂਰਾ ਧੋਣ ਵਾਲਾ ਹੋਇਆ ਪਿਆ ਓਏ। ਬਾਕੀ ਕਿਰਾ ਸਟਾਰਟ ਕਰਕੇ ਦੇ ਦਿਆ, ਫਿਰ ਉਹਨੂੰ ਧੋਵਾਂਗੇ, ਕਿਰਾ ਸਟਾਰਟ ਕਰ ਲਈਏ ਉਹਨੂੰ ਚੰਗੀ ਤਰ੍ਹਾਂ ਸਟਾਰਟ ਕਰਕੇ। ਇੱਕ ਅੱਧੀਆਂ ਰੀਲਾਂ ਰੂਲੇ ਬਣਾਉਣੀ ਤਾਂ, ਬਾਕੀ ਇੰਸਟਾ 'ਤੇ ਜਾ ਕੇ ਫੋਲੋ ਕਰੋ ਕਿਰਾ। ਟੈਂਕੀ ਦੇਖੋ ਸੁੱਕੀ ਭੇਜ ਦੇਵਾਂ ਕਿਰਾ, ਅਤੇ ਪਾਲ ਗਿਆ ਜੇ ਪੈਟਰੋਲ ਮੇਰੇ ਵੀਰੋ, ਮਾਰ ਦੇ ਕੱਪੜਾ ਕਿਰਾ ਲਿਆ ਓਏ, ਆ ਪਹਿਲਾਂ ਆਹ ਸਾਫ਼ ਕਰ, ਇਹ 'ਚ ਪੈਟਰੋਲ ਪੱਗ ਕਿਰਾ ਚੰਗੀ ਤਰ੍ਹਾਂ ਸਾਫ਼ ਕਰ ਲਾ। ਮੈਂ ਤਾਂ ਕਹਿਣਾ ਕਰਦੇ ਹਾਂ ਬੋਤਲ ਵੱਢ ਲੈਣੇ, ਕਿਤੇ ਡੀਜ਼ਲ ਡੂਜ਼ ਮਾੜਾ ਮੋਟਾ ਮਿਕਸ ਨਾ ਹੋ ਜੇ। ਦਿਖਾਈ ਉਹਦੇ ਫੜਾ ਲਾ, ਫਿਰ ਕੀ ਕੀ ਪਲਾ ਲੱਗਣੀ, ਕੀ ਪ ਲੱਗਦੀ ਨਹੀਂ ਇਹਦੇ ਸ਼ੀਟ ਚੱਕੀ ਮਾੜੀ ਤਾਂ ਲੱਗ ਜੂ, ਕੀ ਤਾਂ ਨਹੀਂ ਲੱਗਦੀ, ਰਹਿਣ ਦੇ ਬੋਤਲ ਵੱਢ ਲੈਣੇ ਆ, ਤੂੰ ਤਾਂ ਵੀ ਪੈਟਰੋਲ ਪੈ ਜੂ, ਬਸ ਰਹਿਣ ਦੇ ਕਈ ਡੋਲਣਾ ਜਾਵੇ, ਖੜ ਜਾ ਬੋਤਲ ਵੱਢਦੇ ਹਾਂ ਫਿਰ ਪਾਉਣੇ ਤੇਲ, ਕਾਹੀ ਬੋਤਲ ਵੱਢ ਲਈਏ ਫਿਰ ਦਿਖਾਉਣੇ ਤੁਹਾਨੂੰ। ਮੇਰੇ ਵੀਰੋ ਅੱਗੇ ਪੈਪ ਚੜਾ ਕੇ ਜਗਾੜ ਜਿਹਾ ਕਰ ਲਿਆ ਕਿਰਾ, ਅਤੇ ਬਾਕੀ ਪਾਉਣੇ ਤੇਲ, ਨਿਗਾ ਰੱਖੀ ਡੁੱਲਦਾ ਨਹੀਂ, ਠੀਕ ਆ। ਅਤੇ ਬਾਕੀ ਤੇਲ ਪਾਈ ਜਾਂਦੇ ਸੀਗੇ, ਅਤੇ ਬਾਕੀ ਤੇਲ ਪਾ ਕੇ ਦੇਖਦੇ ਹਾਂ, ਅਤੇ ਸਟਾਰਟ ਕਰਕੇ ਦੇਖਦੇ, ਥੋੜ੍ਹਾ ਮਗਲਾਇਆ ਪਾ ਦਾਂਗੇ 'ਚ ਕਿਹੜਾ, ਸਟਾਰਟ ਕਰ ਲਈਏ ਅਤੇ ਫਿਰ ਜੇ ਚੱਲ ਪਿਆ ਸਹੀ ਫਿਰ ਆਪਾਂ ਤੇਲ ਵੱਧ ਪਾਲਾਂਗੇ 'ਚ, ਕਿਹੜਾ ਸਟਾਰਟ ਕਰਕੇ ਦੇਖਦੇ ਨੂੰ, ਅਤੇ ਮਗਲਾਇਲ ਪਾ ਲਈਏ ਕਿਰਾ। ਅਤੇ ਬਾਕੀ ਚੱਕ ਲਈ ਮਗਲਾਇਲ ਵਾਲੀ ਬਾਲਟੀ, ਅਤੇ ਪਾਉਣੇ ਸਕੂਟਰ 'ਚ ਮਗਲਾਇਲ, ਤੁਸੀਂ ਐਂ ਨਾ ਕਹੋ ਵੀ ਬਾਲਟੀ ਚੱਕ ਲਈ ਸਾਰਾ ਹੀ ਪਾਉਂਗੇ, ਬਾਕੀ ਥੋੜ੍ਹਾ ਜਿਹਾ ਪਾਉਣਾ ਗਾ ਇੱਕ ਢੱਕਣ ਗਾ। ਜੇ ਗਾਈਸ ਆਪਾਂ ਸਾਰਾ ਮਗਲਾਇਲ ਪਾ ਕੇ ਸਕੂਟਰ 'ਚ, ਫਿਰ ਤੁਸੀਂ ਕਮੈਂਟ ਕਰਕੇ ਦੱਸੋ ਵੀ ਦੱਸੋ ਸਕੂਟਰ ਚੱਲ ਪੂ ਕੇ ਨਹੀਂ ਚੱਲਣਾ, ਜੇ ਆਪਾਂ ਸਾਰੀ ਮਗਲਾਇਲ ਦੀ ਬਾਲਟੀ ਪਾ ਦਈਏ, ਕਰੋ ਕਮੈਂਟ ਕਰਿਆ ਦੱਬ ਕੇ। ਬਾਕੀ ਮੇਰੇ ਹਿਸਾਬ ਨਾਲ ਤਾਂ ਚੱਲਦਾ ਨਹੀਂ ਗਾ, ਬਾਕੀ ਤੁਸੀਂ ਦੱਸਿਓ, ਆਪਾਂ ਤਾਂ ਇੱਕ ਢੱਕਣੀ ਪਾਵਾਂਗੇ, ਮਜ਼ਾਕ ਕਰਦੇ ਹਾਂ ਤੁਹਾਡੇ ਨਾਲ, ਮਾੜਾ ਮੋਟਾ ਮਜ਼ਾਕ ਚੱਲਦਾ ਹੁੰਦਾ। ਅਤੇ ਬਾਕੀ ਥੋੜ੍ਹਾ ਜਿਹਾ ਪਾਲੀ ਮਗਲਾਇਲ ਬਾਈ, ਆਹ ਐਡਾ ਕੁ ਢੱਕਣ ਪਾਉਣੇ ਬਹੁਤਾ, ਊਂ ਤਾਂ ਪੁੜੀ ਜਿਹੀ ਪਾਉਣੀ ਹੁੰਦੀ ਆ, ਪੁੜੀ ਜਿਹਾ ਡੋਲਾਂ ਦੀ ਹੌਲੀ, ਬਸ ਬਸ ਬਾਕੀ ਭਰ ਲਿਆ ਢੱਕਣ, ਅੱਧਾ ਹੋਰ ਪਾਲੀ ਕਰਕੇ ਚੱਲ ਖੋਲ ਢੱਕਣ ਉਹਦਾ। ਚਲੋ ਮੇਰੇ ਵੀਰੋ ਅੱਧਾ ਹੋਰ ਪਾ ਲਈ, ਕਈ ਵਾਰ ਬਹੁਤ ਆ, ਥੋੜ੍ਹਾ ਜਿਹਾ ਹੋਰ ਪਾਉਣੇ, ਇੱਕ ਅੱਧਾ ਕੁ, ਇੱਕ ਗੁੱਪੀ ਹੋਰ ਪਾਲ ਗਏ, ਹੇਰ ਦੇਣੇ ਕੱਕ ਮਾਰ ਕੇ ਦੀ, ਬਸ ਟੇਡਾ ਕਰਕੇ ਮਾਰੀ ਕੱਕ, ਲੈ ਖੋਲ ਜੇ ਟੱਕ ਨਾ ਲੱਗੇ ਪੈਟਰੋਲ ਵੀ ਉੱਡੇ ਜਾਂਦਾ, ਪੈਟਰੋਲ ਨਹੀਂ ਤਾਂ ਉੱਡਣੀ, ਬਸ ਚੜ੍ਹਦੇ ਕਿਰਾ ਅਤੇ ਟੱਕ ਲਾ ਦੇਈਏ, ਜੇ ਮੈਂ ਲਾਵਾਂ ਟੱਕਣਾ, ਪੈਟਰੋਲ ਵੀ ਪਾਲਿਆ ਅਤੇ ਮਗਲਾਇਲ ਵੀ ਪਾਲਿਆ, ਅਤੇ ਹੁਣ ਦੇਖਦੇ ਆਪਾਂ ਸਕੂਟਰ ਸਟਾਰਟ ਕਰਕੇ, ਅਤੇ ਬਾਕੀ ਜੋਤ ਬਣਾਊ ਹੁਣ ਬਲੌਗ ਜੀ, ਇੱਕ ਵਾਰੀ ਤਾਂ ਕਰ ਲਈਏ ਪਹਿਲਾਂ ਟੇਡਾ, ਟੇਡਾ ਕਰਕੇ ਫਿਰ ਚਲਾ ਕੇ ਦੇਖਦੇ ਹਾਂ, ਤੇਲ ਛੱਡ ਲਈ, ਤੇਲ ਛੱਡਣਾ ਹੋਈ ਪਹਿਲਾਂ, ਓਏ ਥੱਲੇ ਨੂੰ ਨਹੀਂ ਤਾਂ ਨੂੰ ਛੱਡਿਆ ਉਹ, ਹਾਂ ਤਾਂ ਨੂੰ ਤਾਂ ਉਹ ਲੱਗੂ ਰਿਵਰਸ, ਓਏ ਨਹੀਂ ਤਾਂ ਨੂੰ ਕਰਕੇ ਉਦੋਂ ਚਲਾਇਆ ਸੀ ਮੈਂ, ਤਾਂ ਨੂੰ ਤਾਂ ਯਾਰ ਵਿੱਚ ਲੱਗੂ, ਓਏ ਨਹੀਂ ਯਾਰ ਵਿੱਚ ਲੱਗਦਾ, ਯਾਰ ਵਿੱਚ ਨਹੀਂ ਲਾਉਣਾ, ਹੁਣ ਤਾਂ ਤੇਲ ਪਾ ਲਿਆ, ਜੇ ਤੇਲ ਘੱਟ ਹੋਵੇ ਤਾਂ ਯਾਰ ਵਿੱਚ ਲੱਗਦਾ ਹੁੰਦਾ, ਤੂੰ ਤਾਂ ਸਟਾਰਟ ਕਰ, ਰੇਜ ਰੱਖ ਮਾੜਾ ਠੰਡਾ ਹੋਊ, ਬਾਕੀ ਮਾੜਾ ਚੱਲੇ ਤੇ ਗਰਮ ਹੋ ਜਾਂਦੇ ਮੇਰੀ ਨੂੰ।
ਬਾਕੀ ਇਹਦੇ ਪਾਸੇ ਵਾਲਾ ਟੱਪ ਕਰ ਲਈਏ ਫਿੱਟ, ਅਤੇ ਫਿਰ ਬਣਾਉਂਦੇ ਆਪਾਂ ਰੀਲਾਂ ਬਾਣ ਮੂੰਹ 'ਚ ਵਾੜ ਕੇ, ਅਤੇ ਦੇਖਦੇ ਹਾਂ ਕਿਵੇਂ ਚੱਲਦਾ ਆਪਣਾ ਚੇਤਕ, ਅਤੇ ਬਾਕੀ ਇਹਨੂੰ ਹੌਲੀ ਹੌਲੀ ਮੋਡੀਫਿਕੇਸ਼ਨ ਕਰਾਂਗੇ, ਅਤੇ ਬਾਕੀ ਕਰਦੇ ਹਾਂ ਜੀ ਇਹਨੂੰ ਸਟਾਰਟ, ਅਤੇ ਬਾਹੇ ਬਾਂਹ 'ਚ ਵਾੜਦੇ ਹਾਂ। ਤੇਲ ਛੱਡ, ਤੇਲ ਪਹਿਲਾਂ ਟੇਢਾ ਕਰ ਲਾ, ਇੱਕ ਵਾਰੀ ਟੇਢਾ ਕਰ ਲਾ, ਕੰਮ ਨਾ ਖਰਾਬ ਕਰਦੀ ਅੱਗੇ ਵਾਂਗੂ। ਅਤੇ ਬਾਕੀ ਹੁਣ ਕਰਕੇ ਦੇਖਦਾ ਸਟਾਰਟ, ਸੁੱਚ ਕੱਟ ਕੇ ਲਾ, ਜੋਤ ਕਹਿੰਦਾ ਮੈਂ ਸਟਾਰਟ ਕਰਨਾ, ਬਸ ਉਲਝਾ ਤਾ ਕੰਮ। ਚੱਲ ਮੈਂ ਕਰਕੇ ਦੇਦਾ ਹੁਣ ਸਟਾਰਟ, ਚੱਲ ਓਏ ਥੋੜ੍ਹੀ ਕਿੱਕ ਦੱਬ ਕੇ ਮਾਰਨੀ ਪੈਂਦੀ ਹੈ, ਤਾਂ ਜੋਤੂ ਤਾਂ ਬੱਜੀ ਨਹੀਂ। ਅਤੇ ਬਾਕੀ ਬਾਹਰ ਕੱਢ ਕੇ ਰੀਲਾ ਰੂਲਾ ਬਣਾਉਣੇ ਬਾਹਰ 'ਚ, ਮਿੱਟੀ ਮਾਰਦਾ ਮਿੱਟੀ। ਸਕੂਟਰ ਬੁਰਾ ਝੋਟਾ ਦੱਬਦਾ ਤੂੰ ਤੁਹਾਡੀ ਮਿੱਟੀ 'ਚ ਨਿਆਰਾ ਮੋਟਰਸਾਈਕਲ ਨੂੰ ਤਾਂ। ਬਾਕੀ ਆਪਾਂ ਇਹਨੂੰ ਤਿਆਰ ਕਰਾਂਗੇ, ਸਟਿੱਕ ਸਟੁੱਕਰ ਲਾਵਾਂਗੇ ਨਵੇਂ, ਅਤੇ ਰੀਲਾ ਰੂਲਾ ਬਣਾਇਆ ਕਰਾਂਗੇ ਇਹਦੇ, ਅਤੇ ਬਾਕੀ ਕੋਈ ਝੂਟਾ ਲੈ ਕੇ ਆਉਣੇ ਲੰਮਾ ਜਿਹਾ ਸੂਏ ਦਾ ਕਾਜ ਕੱਟ ਦੇ। ਹਾਰਨ ਖਰਾਬ ਹੋਣਗੇ, ਦੇਖ ਸਾਡਾ ਚੇਤਕ ਚੱਲ ਪਿਆ, ਚੇਤਕ ਚੱਲ ਪਿਆ, ਹੁਣ ਅਸੀਂ ਸੂਏ ਤੱਕ ਝੂਟਾ ਲੈ ਕੇ ਆਉਣੇ ਆ। ਇੱਧਰ ਇਹਨੂੰ ਆ ਕੇ ਮੈਂ ਇੱਧਰ ਲਿਆ ਸਾਫ ਸਾਂ ਜੋ, ਇੱਧਰ ਇੱਧਰ ਨਹੀਂ ਜਾਂਦੇ ਆਪਾਂ, ਸੂਏ ਵੀ ਨਹੀਂ ਚੱਲਾਂਗੇ ਇੱਧਰ, ਹਾਂ ਨਾਲੇ ਉੱਥੇ ਵੀਡੀਓ ਬਣਾ ਕੇ ਜਾਵਾਂਗੇ। ਬਾਕੀ ਚੱਲਦੇ ਆ ਸੂਏ ਵੀ ਨਹੀਂ ਚੱਕਦੇ ਨਾ ਇਹਨੂੰ, ਬਾਕੀ ਆਪਣੇ ਚੇਤਕ ਦਾ, ਬਾਕੀ ਦਾ ਮੀਟਰ ਮੂਟਰ ਸਾਰਾ ਕੁਝ ਸੈੱਟ ਕਰਾਵਾਂਗੇ, ਮੀਟਰ ਮੂਟਰ ਨਹੀਂ ਚੱਲਦਾ ਕਿਰਾ, ਕਿਰਾ ਨੇ 2000 ਦੇ ਰਿਵਿਊ ਲੈਣੇ ਆ ਪੂਰਾ, ਜੇ ਸਹੀ ਚੱਲਣ ਲੱਗ ਗਿਆ ਤਾਂ ਫਿਰ ਬਸ ਇਹਨੂੰ ਮੋਡੀਫਿਕੇਸ਼ਨ ਕਰ ਲਾਂਗੇ ਆਪਾਂ, ਵੇਚਣਾ ਤਾਂ ਆਪਾਂ ਹੈ ਨਹੀਂ ਗਾ, ਇਹ ਤਿਆਰ ਕਰ ਲਾਂਗੇ ਇਹਨੂੰ ਖੇਤ ਖੂਤ ਵੱਲ ਜਾਣ ਵਾਸਤੇ, ਹੋਰ ਪਾਸੇ ਜਾਣ ਨੂੰ ਆਪਣੇ ਕੋਲ ਮੋਟਰ ਨਹੀਂ ਲੱਗਦਾ। ਅਤੇ ਬਾਕੀ ਚੱਲਦੇ ਹਾਂ ਅਸੀਂ ਹੁਣ ਬਣਾਉਣੇ ਆ ਰੀਲਾ ਰੂਲਾ 2000, ਬੰਦ ਕਦੋਂ ਹੁੰਦਾ ਹੋਏ ਛੱਡੀ ਹੈ, ਇੱਕ ਵਾਰੀ ਹੋਰ ਚੁਕਾ ਦੇ, ਮਾੜਾ ਧੱਕਾ ਵੀ ਕਰਨਾ।
ਬਾਕੀ ਅੱਗੋ ਅੱਗੋ ਤਾਂ ਪੂਰਾ ਚੱਕਦਾ ਇਹ, ਬਾਕੀ ਸੈੱਟ ਆ ਲਿਆ, ਬਾਕੀ ਕਰਦੇ ਚਾਰਜ ਕੇ ਵੀਲਾ ਵੀਲਾ ਦੋਵੇਂ ਮੋਟਰ ਤੱਕ ਲੈ ਕੇ ਜਾਂਦਾ, ਮੋੜ ਕੇ ਲੈ ਕੇ ਜਾਂਦਾ ਮੋਟਰ, ਕਟਾਈ ਵਾਲੀ ਘੈਂਟ ਹੁੰਦੀ ਜਮਾ ਐ ਮੋਟਰ ਦਾ ਇੱਧਰ ਜਮਾ ਇੱਕ ਵਾਰ ਬੰਦ ਕਰਤਾ ਕਣਕ ਚ, ਬਾਕੀ ਰੀਲਾਂ ਰੂਲਾਂ ਬਣਾ ਲਈ ਤੁਹਾਨੂੰ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਦੇਖਣ ਨੂੰ ਮਿਲਣਗਾ, ਮੈਂ ਡਿਸਕ੍ਰਿਪਸ਼ਨ 'ਚ ਲਿੰਕ ਵੀ ਪਾ ਦੂੰਗਾ, ਹਰਵਿੰਦਰ ਢਿੱਲੋਂ ਜੱਡ 'ਤੇ ਜਾ ਕੇ ਫੋਲੋ ਕਰੋ ਸਾਰਿਆਂ ਨੇ ਇੰਸਟਾ 'ਤੇ, ਅਤੇ ਬਾਕੀ ਵਲੋਗ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਅਤੇ ਅੱਗੇ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਘੰਟੀ ਵਾਲੇ ਬਟਨ 'ਤੇ ਇੱਟ ਮਾਰੋ ਰੋੜਾ ਮਾਰੋ, ਬਸ ਸਬਸਕ੍ਰਾਈਬ 'ਤੇ ਘੰਟੀ ਵਾਲਾ ਬਟਨ ਆਪਿਆ ਹੋਣਾ ਚਾਹੀਦਾ, ਅਤੇ ਬਾਕੀ ਝੋਟਾ ਇਹ ਝੋਟਾ ਹੁਣ ਜੋਤ ਦੀ ਕਰੀਅਰ ਬਣਾਉਂਦਾ ਮੈਂ, ਅਤੇ ਇਹਨੂੰ ਵੀ ਫੋਲੋ ਕਰੋ ਜਾ ਕੇ ਇੰਸਟਾ 'ਤੇ ਗੁਰਜੋਤ ਢਿੱਲੋਂ ਜੱਡ, ਅਤੇ ਬਾਕੀ ਆਏ ਸੀਗੇ ਕਿ ਇੱਧਰ ਖੇਤ ਵੱਲ ਰੀਲਾਂ ਰੂਲਾਂ ਹੀ ਬਣਾਉਣ, ਅਤੇ ਬਾਕੀ ਅਸੀਂ ਅਗਰ ਸਕੂਟਰ ਦਾ ਚਲਾ ਕੇ ਦੇਖਦੇ ਇਹਨੂੰ, ਬਾਕੀ ਤਾਂ ਹਾਰਨ ਹੂਰਨ ਚੱਲਦੇ ਕਰਦੇ ਲੈਟਰ ਲੁਟਰ ਸਾਰਾ ਕੁਛ ਛੱਲਾ ਦੇ ਬੰਦੂਕ ਵਾਲਾ ਮਾਰ ਰੱਖਿਆ 'ਚ, ਬਾਕੀ ਕੱਪੜਾ ਅਸੀਂ ਨਾਲ ਹੀ ਫਿਰਦੇ ਹਾਂ, ਇੱਧਰ ਪਲੱਗ ਪਾਉਂਦਾ ਜੇ ਵੀ ਨਾਲ ਹੀ ਫਿਰਦਾ ਇਹਦੇ, ਅਤੇ ਬਾਕੀ ਮੈਂ ਜੋਤ ਦੀ ਰੀਲ ਬਣਾ ਦਿਆਂ ਅਤੇ ਫਿਰ ਚੱਲਦੇ ਆਪਾਂ ਘਰ ਨੂੰ, ਅਤੇ ਬਾਕੀ ਰੀਲਾਂ ਰੂਲਾਂ ਬਣਾ ਲਈਆਂ ਸੀਗੀਆਂ, ਅਤੇ ਬਾਕੀ ਚੱਲਦੇ ਹੁਣ ਘਰ ਨੂੰ, ਕਰ ਲਈ ਚਿਤਕ ਸਟਾਰਟ ਮੇਰੇ ਵੀਰੋ, ਤੇਲ ਦੂਰ ਤਾਂ ਚੱਲੀ ਜਾਂਦਾ ਤਾ, ਤੇਲ ਬੰਦ ਕਰ ਦੇਣਾ ਕੀ ਹੋਇਆ, ਪਈ ਤਾਂ ਫੁੱਲ ਫੈਂਟ ਲਈ, ਪਈ ਤਾਂ ਨਹੀਂ ਫੁੱਲ ਫੈਂਟਦੇ, ਛੋਟੀ ਪਹੀ ਹੈ ਤਾਂ ਭੱਜ ਗਏ ਪਾਸੇ, ਭੱਜਦਾ ਬਹੁਤ ਹੁੰਦਾ ਪਰ ਇਹ ਇੱਕ ਮਾਰ ਗਈ ਪਹਿਲਾਂ ਇਹਦਾ ਸਟੈਂਡ ਦਾ ਕਰਕੇ ਨਾ ਵੱਜੀ, ਲੈ ਤੂੰ ਬਣਾਈ ਵੀਡੀਓ ਬਣਾਈ ਸਟੈਂਡ ਕਰਨਾ, ਬਾਕੀ ਗਾਇਜ ਚੱਲਦੇ ਆ ਘਰ ਨੂੰ, ਅਤੇ ਬਾਕੀ ਉਹ ਤਾਂ ਅਤੇ ਰੀਲਾਂ ਰੂਲਾਂ ਬਣਾ ਲਏ ਜੀ, ਜਾ ਕੇ ਇੰਸਟਾ 'ਤੇ ਦੇਖਣ ਨੂੰ ਮਿਲੀਆਂ, ਅਤੇ ਬਾਕੀ ਚੱਲਦੇ ਘਰ ਨੂੰ, ਬਾਕੀ ਚੱਲਦਾ ਆਪਣਾ ਚੇਤ ਕਮਰੇ ਵੀਰੋ, ਪੀ ਪੀ ਊਂ ਬਾਜਦੀ ਕਰਾਂਗੇ ਆਪਾਂ ਜੀ ਕੱਲ੍ਹ ਨੂੰ ਸਾਰੀ ਦੇਖਾਂਗੇ, ਅਤੇ ਬਾਕੀ ਅੱਜ ਅਸੀਂ ਤੁਹਾਨੂੰ ਗਰਾਹ ਚਲਾ ਕੇ ਦਿਖਾਤਾ ਆਪਣਾ ਚੇਤਕ, ਬਾਕੀ ਮਿਲਦੇ ਹਾਂ ਘਰ ਆ ਕੇ ਹੁਣ, ਅਤੇ ਬਾਕੀ ਸਕੂਟਰ ਲੱਗਿਆ ਆਪਾਂ ਘਰ ਆ ਗਏ, ਸਕੂਟਰ ਵਧੀਆ ਚੱਲਦਾ, ਅਤੇ ਬਾਕੀ ਤੁਹਾਨੂੰ ਅੱਜ ਦਾ ਵਲੋਗ ਆਪਣਾ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ, ਚੈਨਲ ਕਰੋ ਦੱਬ ਕੇ ਸਬਸਕ੍ਰਾਈਬ, ਬਾਕੀ ਆਪਣਾ ਸਕੂਟਰ ਚੱਲ ਪਿਆ ਹੁਣ ਆਪਾਂ ਵੀਡੀਓ ਬਣਾਇਆ ਕਰਾਂਗੇ ਸਕੂਟਰ 'ਤੇ।